खिलाफ है जी धरना ला के इतने नारेबाजी की जा रही है। अपन जो मंगा के संबंधी है जी इतने नारेबाजी की जा रही है। प्रधानमंत्री नरेंद्र मोदी का पुतला फूकिया जा रहा है। गल करते हैं ब्लाक प्रधान दे नाल अमरीक सिंह ढग्गा दे नाल। प्रधान जी केड़िया केड़िया मंगा लैके जिहड़ा तुसीं अज इत्थे धरना लाया ते पुतले फूक रहे हो? अज संयुक्त मोर्चे की कॉल ते सारे पंजाब दे विच जो कि साडियां सेंटर ने मंगा मन्नियां सी उह लागू ना करन वास्ते जिवें कि खलीमपुर दे विच जिहड़ी घटना वापरी सी उस मंत्री नूं बर्खास्त करना ਜਾਂ ਉਸਨੂੰ ਸਜ਼ਾ ਦੇਣਾ ਉਹ ਸਾਡੀ ਅਧੂਰੀ ਪਈ ਹੈ। ਜਿੰਨੀ ਪੰਜਾਬ ਹਰਿਆਣਾ ਯੂਪੀ ਦੇ ਵਿੱਚ ਪਰਚੇ ਸੀ ਉਹਨਾਂ ਦੇ ਵਿੱਚੋਂ ਸਾਡੇ ਬਹੁਤ ਵੱਡੀ ਪੱਧਰ ਤੇ ਅਧੂਰੇ ਪਏ ਨੇ। ਜਿਹੜੀ ਸਾਡੀ ਸਰਕਾਰੀ ਖਰੀਦ ਨੂੰ ਲੈ ਕੇ MFC ਦੀ ਨੇ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਨਾ ਪੂਰ ਚੜ੍ਹਨ ਕਰਕੇ ਇਹ ਜਿਹੜੀਆਂ ਘਟਨਾ ਨੇ ਪੰਜਾਬ ਹਰਿਆਣੇ ਦੇ ਅੱਜ ਸਾਰੇ ਸੰਯੁਕਤ ਮੋਰਚੇ ਕੀ ਨਹੀਂ ਉਹ ਜਿਹੜੇ ਅੱਜ ਮੋਦੀ ਸਰਕਾਰ ਦੇ ਪੁਤਲੇ ਨੇ ਫੂਕੇ ਗਏ ਨੇ। ਇਹ ਸਾਰੇ ਦੇਸ਼ ਭਰ ਦੇ ਵਿੱਚ ਚੱਲ ਰਿਹਾ ਕਿ ਲੋਕਲ ਪੱਧਰ ਤੇ ਸਾਰੇ ਦੇਸ਼ ਭਰ ਚੱਲ ਰਿਹਾ ਜਿਵੇਂ ਹਰਿਆਣਾ ਯੂਪੀ ਜਿੱਥੇ ਜਿੱਥੇ ਇਹ ਮੋਰਚੇ ਦੇ ਵਿੱਚ ਕਿਸਾਨ ਸਾਡੇ ਇਕੱਠੇ ਹੋਏ ਸੀ ਇਹ ਸਾਰੇ ਉੱਥੇ ਸੀ ਇਹ ਅੱਜ ਜਿਹੜੇ ਪੁਤਲੇ ਦੇ ਫੁੱਕੇ ਜਾ ਰਹੇ ਨੇ ਜਿਹੜੀਆਂ ਮੰਗਾਂ ਮੰਨੀਆਂ ਦੀਆਂ ਨਾ ਲਾਗੂ ਕਰਨ ਕਿ ਉਹ ਤਾਂ ਇਹ ਫੁੱਕੇ ਗਏ। ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਸਰਕਾਰ ਦੇ ਸਿਰ ਤੇ ਹਜੇ ਵੀ ਜੂ ਨਹੀਂ ਸਲਾਉਣੀ ਤਾਂ ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਕੀ ਤੁਹਾਡੇ ਵੱਲੋਂ ਜਿਹੜੇ ਪ੍ਰੋਗਰਾਮ ਅੱਗੇ ਲੀਕੇ ਜਾਣਗੇ ਧਰਨੇ ਪ੍ਰਦਰਸ਼ਨ? ਧਰਨੇ ਪ੍ਰਦਰਸ਼ਨ ਸਾਡੇ ਚੱਲਦੇ ਰਹਿਣਗੇ। ਬਾਕੀ ਜਿਵੇਂ ਸਾਡੇ ਸੂਬਾ ਆਗੂਆਂ ਦੀਆਂ ਕਾਲਾਂ ਆਉਣਗੀਆਂ ਅਸੀਂ ਉਹਦੇ ਅਧੀਨ ਚੱਲਣਾ ਹੈ। ਜਿਸ ਤਰ੍ਹਾਂ ਕਰਨਾ ਹੈ ਉਸ ਤਰ੍ਹਾਂ ਅਸੀਂ ਫਿਰ ਉਹਨਾਂ ਦੇ ਗੱਲਾਂ ਦੇ ਫੁੱਲ ਚਾੜਨਾ ਜਿਵੇਂ ਸਾਨੂੰ ਕਾਲ ਦੇਣਗੇ ਉਸ ਤਰ੍ਹਾਂ ਚੱਲਾਂਗੇ। ਪੰਜਾਬ ਦੇ ਵਿੱਚ ਕਿਹੜੀਆਂ ਜਥੇਬੰਦੀਆਂ ਵੱਲੋਂ ਆ ਜਿਹੜੇ ਅੱਜ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ? ਅੱਜ ਧਰਨੇ ਪ੍ਰਦਰਸ਼ਨ ਤਕਰੀਬਨ 31 ਜਥੇਬੰਦੀਆਂ ਨੇ। 31 ਜਥੇਬੰਦੀਆਂ ਦੇ ਵਿੱਚੋਂ 22 ਜਿਹੜੀਆਂ ਜਥੇਬੰਦੀਆਂ ਨੇ ਵੋਟਾਂ ਦੇ ਵਿੱਚ ਹਿੱਸਾ ਲੈ ਗਈਆਂ। ਉਹਨਾਂ ਤੋਂ ਬਿਨਾਂ ਜਿਹੜੀਆਂ 10-11 ਜਥੇਬੰਦੀਆਂ ਨੇ ਉਹਨਾਂ ਦਾ ਸਾਰਿਆਂ ਦਾ ਪ੍ਰੋਜੈਕਟ ਅੱਜ ਇਸ ਦੇ ਲਾਗੂ ਹੈ। ਜਥੇ ਪੁਤਲੇ ਫੂਕਣ ਤੇ ਸਾਰਿਆਂ ਦੇ ਲਾਗੂ ਹੈ। ਬਾਕੀ 10-11 ਜਥੇ ਜਿਹੜੀਆਂ ਜਥੇਬੰਦੀਆਂ ਵੱਲੋਂ ਹੁਣ ਇਲੈਕਸ਼ਨਾਂ ਦੇ ਵਿੱਚ ਜਿਹੜਾ ਉਹ ਹਿੱਸਾ ਲਿਆ ਜਾ ਰਿਹਾ, ਕੈਂਡੀਡੇਟ ਖੜਾਏ ਜਾ ਰਹੇ ਆ, ਚੋਣਾਂ ਲੜੀਆਂ ਜਾ ਰਹੀਆਂ, ਉਹ ਪਰ ਜਥੇਬੰਦੀਆਂ ਹੁਣ ਇਹਨਾਂ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਹਿੱਸਾ ਨਹੀਂ ਬਣ ਰਹੀਆਂ, ਤਾਂ ਲੋਕਾਂ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦਾ ਮੈਸੇਜ ਆਊਗਾ? ਦੇਖੋ ਲੋਕਾਂ ਨੂੰ ਆਪੇ ਪਤੇ ਨੇ, ਜਾਣੋ ਜਾਣ ਨੇ, ਜਿਹੜੇ ਅੱਜ ਚੋਣਾਂ ਦੇ ਵਿੱਚ ਹਿੱਸਾ ਲੈ ਸਕਦੇ ਨੇ ਕੱਲ੍ਹ ਨੂੰ ਸਾਡਾ ਕੀ ਸਮਾਰਨਗੇ। ਅਸੀਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਕਹਿੰਦੇ ਆਏ ਹਾਂ ਵੀ ਜਿਹੜੀਆਂ ਵੋਟਾਂ ਦੇ ਵਿੱਚ ਮੈਂ ਬਣ ਗਿਆ, ਵੋਟਾਂ ਦੇ ਮੈਂਬਰ ਬਣ ਗਿਆ, ਮੈਂ ਉਸ ਪ੍ਰਧਾਨ ਸਰਪੰਚ ਦੀ ਮੰਨੂਗਾ ਕਿ ਮੈਂ ਜਥੇਬੰਦੀ ਦੀ ਮੰਨੂਗਾ? ਨਹੀਂ, ਇਹ ਤਾਂ ਨਿਰਪੱਖ ਹੋ ਕੇ ਲੜਨਾ ਪਊਗਾ। ਜਥੇਬੰਦੀਆਂ ਜਿਹੜੀਆਂ ਮੈਦਾਨ 'ਚ ਹੈਗੀਆਂ ਨੇ ਉਹ ਹੈਗੀਆਂ ਨੇ, ਉਹ ਤਾਂ ਸੰਯੁਕਤ ਮੋਰਚੇ ਕੀ ਨਹੀਂ ਉਹ ਵੀ 4 ਮਹੀਨਿਆਂ ਵਾਸਤੇ ਬਾਹਰ ਕੱਢਤੀਆਂ ਵੀ ਭਾਈ ਤੁਸੀਂ ਬਾਹਰ ਰਹੋ, ਫਿਰ ਦੇਖਾਂਗੇ ਤੁਹਾਡੀ ਕੀ ਢਾਲ ਬਣਦੀ ਹੈ, ਉਨਾ ਚਿਰ ਸਾਡਾ ਤੁਸੀਂ ਹਿੱਸਾ ਨਹੀਂ ਹੈਗੀਆਂ। ਉਹ ਸਾਡਾ ਹਿੱਸਾ ਅੱਜ ਵੀ ਨਹੀਂ, ਉਹ ਹਲੇ 4 ਮਹੀਨਿਆਂ ਤੋਂ ਬਾਅਦ ਕੀ ਸੰਯੁਕਤ ਮੋਰਚਾ ਫੈਸਲਾ ਲੈਂਦਾ ਫਿਰ ਸੋਚਾਂਗੇ ਇਹਦੇ ਬਾਰੇ। ਜਿਹੜਾ ਸੰਯੁਕਤ ਸਮਾਜ ਮੋਰਚੇ ਵੱਲੋਂ ਆਪਣੇ ਉਮੀਦਵਾਰ ਖੜਾਏ ਗਏ ਆ ਸਾਰੇ ਪੰਜਾਬ ਦੇ ਵਿੱਚ, ਕੀ ਤੁਹਾਡੀ ਜਥੇਬੰਦੀ ਉਹਨਾਂ ਨੂੰ ਸਮਰਥਨ ਕਰ ਰਹੀ ਹੈ ਕਿ ਨਹੀਂ ਕਰ ਰਹੀ? ਸਾਡੀ ਜਥੇਬੰਦੀ ਬਿਲਕੁਲ ਨਾ ਹੈ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਕਿਸੇ ਦੀ ਅਸੀਂ ਮਦਦ ਨਹੀਂ ਕਰਦੇ, ਤਾਂ ਕਿ ਕਿਸੇ ਵੀ ਅਸੀਂ ਵਰਕਰ ਨੂੰ ਇਹ ਨਹੀਂ ਕਹਿੰਦੇ ਵੀ ਤੂੰ ਫਲਾਣੀ ਜਥੇਬੰਦੀ ਨੂੰ ਵੋਟ ਪਾਈ, ਬਿਲਕੁਲ ਨਾ ਹੈ ਸਾਡੀ। ਉਹ ਲੋਕਾਂ ਦੀ ਮਰਜ਼ੀ ਹੈ ਕੀ ਕੌਣ ਚੁਣਨਾ, ਕਿਹਨੇ ਚੁਣਨਾ, ਕਿਹੋ ਜਿਹਾ ਚੁਣਨਾ, ਸਾਡੇ ਕਿਹਨੇ ਕੋਈ ਲੜ ਨਹੀਂ। ਤੁਹਾਡੀ ਜਥੇਬੰਦੀ ਦੇ ਆਗੂਆਂ ਤੇ ਜਿਹੜੇ ਇਕਾਈਆਂ ਦੇ ਮੈਂਬਰ ਆ ਉਹਨਾਂ ਦੀਆਂ ਵੋਟਾਂ ਕਿਹੜੀ ਪਾਰਟੀ ਨੂੰ ਜਾਣਗੀਆਂ? ਸਾਡੇ ਇਕਾਈ ਦੇ ਮੈਂਬਰ 5 ਮੈਂਬਰ, ਪ੍ਰਧਾਨ, ਮੀਤ ਪ੍ਰਧਾਨ, ਸੈਕਟਰੀ, 3 ਖਜ਼ਾਨਚੀ, ਉਹਨਾਂ ਨੂੰ ਵੋਟ ਪਾਉਣ ਦਾ ਲਾਣ ਹੀ ਨਹੀਂ ਹੈ। ਇਸਤਰੀ ਸਾਡੇ ਪੰਜਾਬ ਦੇ ਨੇ, ਇਸਤਰੀ ਸਾਡੇ ਬਲਾਕ ਦੇ ਨੇ, ਇੰਨੀ ਸਾਡੇ ਜ਼ਿਲ੍ਹੇ ਦੇ ਨੇ, ਜਿਹੜੇ 5-7 ਬੰਦੇ ਅਹੁਦੇ ਵਾਲੇ ਨੇ ਉਹ ਤਾਂ ਅਸੀਂ ਵੋਟ ਪਾਉਣ ਦਾ ਲਾਣ ਹੀ ਨਹੀਂ ਹੈ। ਸਾਨੂੰ ਵੋਟ ਵੀ ਵੋਟ ਪਾਏ ਦਿਓ, ਕਿਸੇ ਨੂੰ ਵੀ ਪਾ ਦਿਓ, ਅਸੀਂ ਕਿਸੇ ਨੂੰ ਨਹੀਂ ਵੋਟ ਪਾਊਗੀ। ਸਾਡੀ ਇਕਾਈ ਦਾ ਪ੍ਰਧਾਨ ਨਾ ਕੋਈ ਸੈਕਟਰੀ, 5-6 ਬੰਦੇ ਉਹਦੇ, 5-6 ਬਲਾਕ ਵਾਲੇ ਨੇ, 5-7 ਜ਼ਿਲ੍ਹੇ ਵਾਲੇ, 5-7 ਸੂਬੇ ਵਾਲੇ, ਉਹ ਸਾਡੀ ਵੋਟ ਬਿਲਕੁਲ ਨਹੀਂ ਪਾਉਣੀ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਅਮਰੀਕ ਸਿੰਘ ਢੱਗਾ, ਜਿਹੜੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਆ ਜਿਹੜੇ ਅੱਜ ਉਹ
धरना प्रदर्शन कर रहे हैं। प्रधानमंत्री नरेंद्र मोदी का जिहड़ा पुतला फूक रहे हैं ते जिहड़ियां पंजाब दे विच विधानसभा चोणां हो रही उन्होंने संबंध में भी वो अपनी प्रतिक्रिया दे रहे थे भी किस तरह उन्होंने वालों वोटां दे विच चोणां दे विच भाग लिया जाएगा जां भाग नहीं लिया जाएगा। कैमरामैन कुलवंत घग्गा दे नाल बलविंदर सिंह कहानगढ़ न्यूज़ टाइम पंजाब।